तू ठीक है सुखू? किधर नू चले आ? है सुखू? दुर्गा मम्मी कित्थे तेरी? दुर्गा भैणे आओ सुखू कोले। दो साल में चलने लगेगा। चले लगेगा, डॉक्टर ने बोला। चलो शुक्र है शुक्र है। इसलिए टांगे नीचे फैला रहा है। अच्छा हम लत्ता खुलने लग गया पूरी है ना? डेला सुखू नहीं, अपने सुखू ने डॉक्टर कहना दो साल से तोरन लग जाना। तेनू पता? तेनू पता? तेनू पता? ए भाई ए ए गुरप्रीत बीड़ा वा, ए सुखू बीड़ा वा, ए सुखू वा। भाई जी हाँ साडी सुनीता। मेरी भैन आई सी कर जीजा आए थे। अच्छा हाँ। तेरी भैन ते जीजा? अच्छा मिलना आए सी। लेके जाना सी कहिंदे? ले जाण फिर तेनू। कल नू फिर ला लांगे। ठीक है, वाहेगुरु जी का खालसा वाहेगुरु जी की फतेह। जी अज संडे दा दिन आ ते साडे सुपनिआं दे घर दी तस्वीर आ। सुखू बैठा, बच्चे आ साडे, अज छुट्टी सी स्कूल दे विचों सारिआं नू। ते कल मेला देख के आईआं साडीआं धीआं राणीआं वी। साडी साहिबजोत कौर खड़ी आ, कल मेले च लैके आई आ। इह खंडा पाया इहने गल च। कल इह कहिंदी सी मैं गल च पाउणी कृपान, ते आह खंडा कंघा ते कृपान लई आ, माला लई आ। साडी कहिंदी मैं बनना वा सिंघणी, घड़ी भी ली है सच। आ साडी सिमरन ने भी ऐनकां लईआं, नाले आ सारिआं ने कड़े लए, कल सारिआं ने कड़े पा ले, किन्ने सोहणे सोहणे ऐनकां लै लईआं। आ साडी कुड़ी ऐनकां लै के आई आ ना। आ आरती साडी देखो, आरती ने रिंग लई, कहिंदी मैं तां लैणी आ मुंदी। आरती कहिंदी मैं तां मुंदी लैणी आ साडी। कहिंदी आरती ने मुंदी लै ली। लब्भी नी मुंदी? तेरी मुंदी च हीरा लग्गिआ सी ना, फिर ओह रात आए सीगे। होगी लड़ाई? तेनू मैं कहा सी ना। हां पुत कोई ना, लै लांगे आपां। दीदी दे दे इहनू थोड़ा जिहा, दे दे तूं मैनू, लै लां। साडी सुखमनी वास्ते की लैते आया सी? साडी सुखमनी वास्ते की लैते आया? सुखमनी ने माला पाती गल च। सुखमनी ओ फुफड़ जी कित्ते घुमदे तेरे? साडा परौणा होया भाई बरनाले आला। फुफड़ जी कित्ते ने? फुफड़ जी सस्ती काल बेटे, फुफड़ जी ने की हाल आ? आजा बेटे आना नहीं मेरे को ला। तेनू कहिंदी बोल के? अच्छा तेनू कहिंदी ला मेनू चक ना? सुखमनी तू ऐं कहा? नहीं सुखमनी तू ऐं कहा सी साहिबजोत नू? तू ऐं कहा सी? ਇਹ ਸਾਡੀਆਂ ਬੀਬੀਆਂ ਦਾ ਪੁਰਾਣਾ ਘਰ ਆ ਜੀ, ਅਸੀਂ ਹੁਣ ਪੁਰਾਣਾ ਕਹਾਂਗੇ। ਹੁਣ ਇਹ ਖੰਡਰ ਬਣ ਚੱਲਿਆ। ਆ ਪੁੱਤ ਇੱਕ ਮਿੰਟ, ਆ ਦੇਖੋ ਆ ਵੀ ਖਾਲੀ ਕਰਤਾ। ਇਹ ਢਾ ਦੇਣਾ ਜੀ ਹੁਣ ਅਸੀਂ, ਇਹ ਥੋੜੇ ਦਿਨਾਂ ਦੇ ਵਿੱਚ ਵਿੱਚ ਅਧੇੜ ਦਾਂਗੇ, ਇਹਨੂੰ ਡਿਸਪੋਜ ਆਫ ਕਰ ਦੇਣਾ। ਤੇ ਆ ਵੀ ਸਾਰਾ ਚੱਕਿਆ ਜਾਣਾ। ਸਾਡੀਆਂ ਬੀਬੀਆਂ ਨੇ ਇਸ ਸ਼ੈੱਡ ਥੱਲੇ ਬਹੁਤ ਔਖਾ ਤੇ ਲੰਬਾ ਸਮਾਂ ਬਤੀਤ ਕੀਤਾ, ਤੇ ਅੱਜ ਅਸੀਂ ਸੁਪਨਿਆਂ ਦੇ ਉਹ ਸੁਪਨਿਆਂ ਵਰਗੇ ਘਰ ਚ ਰਹਿੰਦੇ ਆ, ਜਿਹਨੂੰ ਅਸੀਂ ਸੁਪਨਿਆਂ ਦਾ ਘਰ, ਆਹੋ ਸੁਪਨਿਆਂ ਦਾ ਘਰ ਕਹਿੰਦੇ। ਆ ਗਈ, ਆ ਗਈ ਸੁਖਮਨੀ, ਆ ਗਈ ਸੁਪਨਿਆਂ ਦੇ ਘਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਦੇਖੋ ਜੀ ਚਾਹ ਵਰਤਾਈ ਜਾ ਰਹੀ ਆ। ਸਾਡੀ ਹਿਨਾ ਭੈਣ ਖੜੀ ਆ, ਸਤਿ ਸ੍ਰੀ ਅਕਾਲ ਹਿਨਾ ਭੈਣੇ। ਚਾਹ ਫੁੱਲਨ ਕੱਪਾਂ ਚ ਪਾ ਰਹੀ ਆ। ਲੱਭੋ ਇਹ ਸਾਡੀ ਬੇਬੇ ਲਾਭ ਕੌਰ, ਬਾਲਦ ਪਿੰਡ ਦੇ ਨੀ ਫਿਲਮ ਆ। ਇਹ ਬਿੰਦਰ ਤੇ ਸਾਡੀ ਭੈਣ ਗੁੱਡੀ ਮੁੱਦਗੀ ਤੋਂ ਦੋਨੇ ਭੈਣ ਭਰਾ ਆਏ ਸੀਗੇ। ਤੇ ਆ ਰੀਤਾ ਆ ਗਈ ਆ, ਰੀਤਾ ਸੁਖਮਨੀ ਦੀ ਮੰਮੀ। ਇਹ ਰੀਤਾ ਭੈਣ ਆ, ਆ ਸਾਡੀ ਊੜੇ ਕੱਪੜਿਆਂ ਦੀ ਸੇਵਾ ਰੀਤਾ ਕਰਦੀ ਆ ਜੀ। ਹੁਣ ਬਹੁਤ ਕੰਮ ਕਰਦੀ ਆ ਰੀਤਾ ਭੈਣ ਸਾਡੀ। ਰੀਤਾ ਭੈਣ ਜਿੰਨਾ ਮੰਨ ਲਓ ਇੱਕ ਆਮ ਬੰਦਾ ਕੰਮ ਕਰਦਾ, ਉਸ ਤੋਂ ਵੀ ਜ਼ਿਆਦਾ ਕੰਮ ਕਰਦੀ ਆ। ਸਾਰੇ ਕੱਪੜੇ ਬੀਬੀਆਂ ਦੇ ਧੋਣੇ, ਸੁਕਾਉਣੇ, ਸੁੱਕਣੇ ਪਾਉਣੇ, ਫਿਰ ਚੱਕ ਕੇ ਲੈ ਕੇ ਆਉਣੇ, ਇਹ ਸਾਰਾ ਕੰਮ ਮੇਰੀ ਭੈਣ ਕਰਦੀ ਆ ਸਾਰਾ। ਬਾਬਾ ਜੀ ਦੀ ਬਹੁਤ ਕਿਰਪਾ ਵਾ, ਹੁਣ ਉਹ ਸੁਖਮਨੀ ਦੀ ਮੰਮੀ ਸਾਰੇ ਕੰਮ ਕਰਾਉਂਦੀ ਸਾਡੇ ਨਾਲ। ਮੰਮੀ ਕੋਲ ਜਾਣਾ? ਮੰਮੀ ਕੋਲ ਜਾਣਾ? ਚੱਲ ਆ ਜਾ। ਆ ਸਾਡੀ ਜੱਸੀ ਖੜੀ ਆ,
जय माता दी। फड़ियो आ फड़े बबीता भेने फड़े एक मिनट। जस्सी किवें आ? ये साडी जस्सी भैण आ। इदां ही सानू ये रब वर्गी भैण मिली सीगी, वीर छड के गई साडे कोले, हुण तां बहुत ठीक हो चली आ, तुरी फिरदी आपदा वधिया, समझदी वी आ सारी गल हुण। ते इसे तरह साडे सुपनिआं दे घर दे आ बबीता भैण साडी, ए मोगे तो लैके आई सी भैण नूं, किसे टाइम ब्यूटी कॉन्टेस्ट दे विच जज दी भूमिका निभाउंदी हुंदी सी साडी भैण। इधर भजनो आ गई मेरी बेबे भजनो, कलवंत कौर कह दिने, चल कोई भजनो आ मेरी तो तू। हां साहब जुत्या, जशन ने फोन गवाता थोड़ा, गेम वाला फोन जशन ने किवें गवाता? तू सामना सीगा, सामना किने सीगा? सत श्री अकाल जगदीप गुरे तकड़ी है भाई। ए जगदीप भैण आ साडी महल्ले तो, आरती नूं तां तुसीं जाणदे ही हो, आरती साडी बाम रोड दी आ। तू बाम रोड दी आ मेरे पुत दी, तुड़िए जीए, पासे हो जाओ, पासे हो जाओ, इधर हो जाओ पिछे। ए साडी संध्या बेबे, कुड़े संध्या, खड़ जी पासे हो जाओ, पासे। कौन? जशन? कोई ना, मैं करूं गल जशन नाल। अच्छा कर लांगे। हां कमलेश तकड़ी है भाई, माता कमलेश ठीक है हुण? ए कमलेश माता इधर नूं चक्कियो, मां ऐ नूं करियो मूं। ए कमलेश माता शमशान घाट च अंबाले, शमशान घाट च रहिंदे सी, पता नहीं किन्ने साल हो गए सीगे। अज बाबा जी दी मेहर आ साडियां इन्हां मावां दा घर। हां लिया बबीता भैने चा, थैंक यू बबीता भैने, चुनी किसे तेरी बबीता बोले सोनिया। आ साडे सुपनिआं दे घर दीआं तस्वीरां जी, जिहड़ीआं तुसीं देख रहे हो, तुसीं चारे पासे झाकोगे, इह साडा सुपनिआं दा घर आ, ते सचमुच ही इह सुपनिआं दा घर आ। इत्थे आ के इंज लगदा जिवें कोई सुपना लै रहे होईए। हजे वॉलपेपर वगैरा लग रहे ने कन्ना ते, वॉलपेपर नहीं लगे पूरे ते। हां सुखमन, ओए सुखमन आ किवें आ सुखमन? हां भाई दीपिका ठीक आ तू? दीपिका ठीक आ तू? भेने दे बालां दे उत्ते रुमाल जे बन दिया करो जी, हजे हुण तां नहीं पढ़दी? पढ़दी नहीं? हां ते ये साडियां भैणां बीबियां मावां, जगिंदर कौर माता, इधर साडी शेफाली, ये तुरन लग गई तुरन। शेफाली साडी चल नहीं सकदी सीगी, हुण शेफाली साडी तुरन लग गई है। देखो वॉकर दे नाल तुर पैंदी आ, इहनूं यूपी तों लै के आए सी पलीए तों, रुड़दी सी जमीन दे उत्ते, बहुत बुरी हाल सी बेचारी दी। आया शेफाली इधर नूं, आ जाओ इधर नूं आ जाओ। इधर माता साडे पिछे संतोषी, पहाड़ा आली बेबे साडी, किवें माता तकड़ियां भूआ? शिमला देवी बेबे मेरी, सत श्री अकाल शिमला भाई, जिउण दी बात ही रह, तकड़ी रह भाई। दर्शी साडी, दर्शी की ठीक आ? जिउण दी बात ही रह मेरी भैण, जिउंदे। इधर वाल पेपर लगी जांदे जी, हजे कंप्लीट नहीं होए गए पूरे। हां जसपाल कुरे तकड़ियां भाई, ठीक है जिउण दी बात ही रह। जसपाल भैण खेत दे विच ही रुड़दी सी, पता नहीं किन्ने सालां तों सड़कां ते इदां ही रुड़न लई मजबूर सीगी। इधर रिहाना सलाम वालेकुम, वालेकुम जी, ठीक हो बहन? ठीक हो। बलविंदर कुरे तकड़ियां भाई, ज्यों दी बात दी रह बलविंदर कुरे, ज्यों दी बात दी रह भाई। कुड़े कुलवंत तकड़िया बेबे, की हो गया तेनू? हैं? अच्छा ले चाह पी ला घुट, कोई नहीं तू पी ला कोई, मैं थोड़ा रोक के पी लूंगा। मां तू तो मेरी मां वा, बेबे दे कीड़े पे हुए सी जदों बेबे मिली सी सानू। एदां ही कमलेश बेबे नूं मिली लए अंबाले तो, है ना? आ साडी रचना बैठी है लालो,
साडी सेवा नूं शुरू करवाउण वाली इह आ साडी भाई भैण छोटी लालो। प्लीज वीडियो नूं शेयर जरूर कर दिया करो। देखो जे इदां दी कोई वीडियो तुसीं शेयर करोगे शायद किसी होर तक वीडियो पहुंच जाए, किसी होर तक सुनेहा पहुंच जाए साडा। हुण उपर बापू बजुर्गां वास्ते इदां दा इक हॉल तैयार कर रहे हैं, उहदे वास्ते जरूरतां वां साडियां। रेखा भैणे सति श्री अकाल, मां सति श्री अकाल, ठीक है जसपाल बेबे क्यों दी बांधी रहा है। बेबे दे तीन पोता, तीन ही ठीक नहीं, दो तां मेंटली अपसैट आ, तीजा जिहड़ा वह वैसे ही देख देख के उदां दा होया पिया बेचारा। भैणे सति श्री अकाल, ठीक आ। ये भी बेचारी मोटर ते पई सी किसी दी ते परदेसन, बहुत माड़ी हालत। हां भैणे सति श्री अकाल। पूजा इहदा भी नहीं घर बार लभ्या, हजे कुछ नहीं पता लग रहा, पूजा नाम दसदे। मां सति श्री अकाल, मिंदर कुरे ठीक आ, बैठ दे उठ के थले नूं आया, चाह पी गए नाले, हुण बह जा ठीक होके इत्थे। हां चाह पीनी आ, ओहदे लै के आउंदी चाह तुहाडे वास्ते, ओहदे आउंदे भैण पाई जांदी चाह। होर मां ठीक आ, सेहत ठीक है मेरी मां दी, ठीक है सेहत। दो भैणां सीगियां बजुर्ग, इको ही घर च रहिंदियां सीगियां, ते इह मेंटली ठीक नहीं सी। दूजी भैण आ जिहड़ी उह सरीरक तौर ते पहाज हो गई सीगी, जदों इत्थे लै के आए माता दूजी दी मौत हो गई। इह भैण इहनूं बेचारी नूं इन्ना भी नहीं पता मेरी भैण दी मौत हो गई आ, इन्नी अपसैट आ। इदां ही कमलजीत माता, बड़े तकड़ी है कमलजीत, ज्यों दी बात दी रहि। की हो गया, बुखार हो गया? कोई ना मां, कोई ना, डॉक्टर नाल गल कर लैने, मेरी मां नूं दवाई दवा दांगे आपां। इहनां नूं पैणे हरजीत पैणे, ये माता कमलजीत नूं बुखार आया सी, ये दस दे कहिंदे मैनूं एक दो दिनां तों बुखार सी, माड़ा चैक करवाया सी, चैक करवा दिओ माड़ा जिहा, है ना, करवायो चैक। कुड़े शीला, कल तेरा जवाई आया सीगा नी, नाले कुड़ी आई सी तेरी, मेनू तां पता ही होण लग गया, सद लैने आपां इक दो दिन तक, फिर आए सी, फोन भी फोटो भी कीती सी मेरी। अच्छा, सुनीता रोन लगी, सुनीता रोन लग गई सी, कुड़े सुनीता इधर आ नी तू, रेडुआ लै ली, तेन दे दांगे फोन भी, फोन लै ली तू, एक फोन दे दूंगा तेनू, नाले रेडुआ दे दूंगा। हां सुनीता तेन रोन लग गई तू भैण नूं देख के, कौन आया सी होर नाल? इंदा भाणजा तेरा भरा, जीजा भी आया सी, मिलदी सी तू? मैं है नहीं सी। चल सुनीता उन्हां नूं बुला लैने हुण आपां, इक दो दिन तक फिर तेनू लै जाणगे थोनू, है ना। शीला ते सुनीता दोने मावां धीआं, ए भैण नूं हां गड्डी दे दूं, हां दे दांगे गड्डी, दे दे जवाक मुंडा आएगा मेरा, तेरा हैगा मुंडा, लै तेनूं गड्डी दे दांगे इक, फिर गड्डी दे दांगे सिरनां वाली वड्डी, ए फोन दे दे, नाले फोन दे दांगे, दे दांगे जिद्दां तूं जाएंगी, तेनूं ना उद्दन देख के भेजूंगा, इद्दन तूं जाएंगी, ठीक है। हां रेडुआ भी देऊंगा, बस ठीक है, मैं देखूंगा, मैनूं मिला दी। अच्छा ठीक है, फिर आवां कहिंदे, बस ठीक है, फिर मिलांगे। सति श्री अकाल भैण, ए चक्कर आ दे बुखार बखूर। हां भाई लखिया किवें आ? लखिया गालां कढ़दी तू बेबे नूं, शीला नाल लड़दी तू, तू लड़ाई करती है, क्यों लड़ती है तू लखिया? ऐदा नहीं कहीदा हुंदा, कोई ना मां, कोई ना, आपां घूरांगे इन्हां नूं। और लखिया ठीक है? हां संदीप ठीक है तू? हां कमल ठीक है भाई? उधर साडी कुड़ी देखो पढ़ी जांदी आ, ये साडी परमजीत कौर आ, ते इने कुड़ी ने अपनी जिंदगी दे विच पढ़ लिख के की बनना वा, सेवादार नहीं बनना, इने सेवादार नहीं, इन्हें बनना साडी ने की बनना, सिंघणी। तू की बनना? मुंडा बनना, तो मेरा छोना पुत मुंडा बन जूगा।
ਅੱਜ ਪਹਿਲੀ ਆ ਫਿਰ ਸਵੇਰੇ ਚਲ ਗਿਆ ਪਰ ਚਲ ਠੀਕ ਠੀਕ ਰਮਦਾਨ ਠੀਕ ਆ ਮਾਂ ਹਾਂ ਠੀਕ ਹਾਂ ਓਏ ਸੁਖਮਨੀ ਕੀ ਕਹਿੰਦੀ ਆ ਓਏ ਸੁਖਮਨੀ ਕੀ ਕਹਿੰਦੀ ਆ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਖੜ ਜਾ ਖੜ ਜਾ ਖੜ ਜਾ अगले महीने आपा सारिया ने उपर प्या करना हां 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 मेरे को आ जा आ जा चंडीगढ़ जाना हां तेरा भी बेड बना दांगी पुत सारे मुंडिया दे बेड ना आपो अपने होणगे कल्ले कल्ले दा हरेक तेरा भी बेड होगा ओदे विच तू आपदे कपड़े रखने आ नाले बुक्स रखिया करनिया ਹਨਾ ਤੁਸੀਂ ਤਾਂ ਕਮਲੀਆਂ ਵਾ ਤੂੰ ਤਾਂ ਸਿਧਰੀ ਆ ਸਿਧਰੀ ਤੂੰ ਤਾਂ ਸਿਧਰੀ ਆ ਸਿਧਰੀ ਤਾਂ ਨਹੀਂ ਦਿੱਤਾ ਤੈਨੂੰ ਬੈਡ ਵੀ ਤੂੰ ਬੈਡ ਚ ਨਾ ਬੰਦ ਹੋ ਜਾਈ ਕਿਤੇ ਆਪ ਹੀ ਨਹੀਂ ਹੁੰਦੀ ਵੀ ਤੈਨੂੰ ਬੈਡ ਬਣਵਾ ਦੇਣਾ ਸਾਰੀਆਂ ਕੁੜੀਆਂ ਨੂੰ ਬੈਡ ਬਣਵਾ ਦੇਣਾ ਨਿੱਕੇ ਨਿੱਕੇ ਇਹਦੇ ਤੋੜਤਾ ਇਹਨੇ ਤੋੜਤਾ ਉਹਨੇ ਥੋੜੀ ਥੋੜੀ ਆਰਤੀ ਨੇ ਤੋੜਿਆ ਲੱਖੀਆ ਬਾਹਰੋਂ ਸੁੱਤੀ ਪਈ ਆ ਸਾਡੀ ਬਾਹਰੋਂ ਨਹਾ ਕੇ ਅੱਜ ਕੇਸੀ ਇਸ਼ਨਾਨ ਕੀਤਾ ਕੇਸੀ ਨਹਾ ਕੇ ਸੁੱਤੀਆਂ ਪਏ ਆ ਕੀ ਆ ਆ ਕੀ ਆ ਆ ਕੀ ਆ ਆ ਕੀ ਆ ਇਹ ਸਾਡੀ ਫੂਲਨ ਦੇ ਦੋਤੇ ਦੋਤੀਆਂ ਨੇ ਹਾਂ ਬਈ ਹਾਂ ਬਈ ਆਮ ਬਈ ਆਪਣਾ ਹੀ ਚੱਕ ਕੇ ਸੁਖਮਨੀ ਦਾ ਖਿਡਾਉਣਾ ਜਾ ਇਹ ਚੱਲਦਾ ਨੀ ਹੁਣ ਸੈੱਲ ਖਤਮ ਹੋ ਗਏ ਇਹਦੇ ਚ ਸੁਖਮਨੀ ਇਹ ਸੈੱਲ ਪਾ ਦਈਏ ਤੈਨੂੰ ਸੈੱਲ ਪਾ ਕੇ ਦੇ ਦਈਏ ਤੈਨੂੰ ਗੱਡੀ ਚ ਭੁੱਲ ਗਏ ਕੋਈ ਨਾ ਗੱਡੀ ਚ ਲੱਭ ਕੇ ਦੇ ਦਾਂਗੇ ਤੈਨੂੰ ਠੀਕ ਆ ਗੱਡੀ ਚ ਮੂਹਰੇ ਪਈਆਂ ਸੀ ਕੱਲ ਰਾਤ ਇਹਨਾਂ ਦੇ ਜਵਾਕਾਂ ਨੇ ਪਕੌੜੇ ਪਕੂੜੇ ਪਏ ਸੀ ਜਲੇਬੀਆਂ ਵੱਡੀ ਐਂਬੂਲੈਂਸ ਚ ਕੱਢਤਾ ਹੀ ਸਮਾਨ ਇਹਨਾਂ ਨੇ ਪੈਨਸਲਾਂ ਪੁਨਸਲਾਂ ਪੈਨ ਪੁਨ ਵੀ ਪਏ ਸੀ ਨਹੀਂ ਦੂਜਾ ਸਮਾਨ ਵੀ ਉਹ ਕੱਢਦੇ ਇਹਨਾਂ ਨੂੰ ਕੋਈ ਨਾ ਲੱਭ ਲਾਂਗੇ ਲੱਭ ਲਾਂਗੇ ਐਨਕਾਂ ਲਾ ਕੇ ਪੈਨੀ ਆ ਤੂੰ ਲੈ ਦਿੱਤਾ ਵੀ ਸਿਮਰਨ ਕੌਣ ਆ ਸਿਮਰਨ ਤੇਰੀ ਭੈਣ ਆ ਵੱਡੀ ਕਹਿ ਦੀਦੀ ਜੀ ਦੇ ਦੋ ਕਹਿ ਫਿਰ ਲੈ ਲਈ ਵਾਪਸ ਲੈ ਹਾਂ ਤੈਨੂੰ ਮੈਂ ਕਿਹਾ ਨਕਲੀ ਫੋਨ ਦੇਵਾਂਗੇ ਦਿੱਤੇ ਤਾਂ ਹੈਗੇ ਆ ਆ ਸੁਖਮਨੀ ਨੂੰ ਦੇਖੀ ਅੱਛਾ ਮੈਂ ਦੇਖ ਲਿਆ ਸੀ ਤੈਨੂੰ ਮੁੜਦੀ ਨੂੰ ਮੈਂ ਦੇਖ ਲਿਆ ਸੀ ਮੈਂ ਕਿਹਾ ਇਹ ਮੁੜ ਚੱਲੀ ਮੈਨੂੰ ਦੇਖ ਕੇ ਇੰਨਾ ਲੇਟ ਕੇ ਸੀ ਨਾ ਤੀਆਂ ਤੂੰ ਗਿੱਲੇ ਪਏ ਵਾਲ ਹਜੇ ਅੱਜ ਫਿਰ ਕਿਹੜੀ ਮੂਵੀ ਦੇਖੀ ਸਪੈਸ਼ਲ 30 ਸੁਪਰ 30 ਉਹਦੇ ਵਿੱਚ ਸੁਪਰ 30 ਦੇ ਵਿੱਚ ਕੀ ਹੈ ਫਿਲਮ ਦਾ ਆਧਾਰ ਫਿਲਮ ਦਾ ਮਤਲਬ ਕੀ ਉਹ ਚ ਕੀ ਦਿਖਾਇਆ ਗਿਆ ਕੀ ਸਟੋਰੀ ਉਹਦੀ ਦੱਸ ਦੇ ਪੁੱਤ ਕਿਸੇ ਨੂੰ ਪਤਾ ਵੀ ਸੁਪਰ 30 ਮੂਵੀ ਦੀ ਕੀ ਸਟੋਰੀ ਆ ਸੁਪਰ 30 ਮੂਵੀ ਜਿਹੜੀ ਦੇਖੀ ਅੱਜ ਤੁਸੀਂ ਉਹਦੀ ਕੀ ਸਟੋਰੀ ਸੀ ਕਿਸ ਬੇਸ ਤੇ ਬਣੀ ਆ ਕਿਸ ਵਿਸ਼ੇ ਤੇ ਬਣੀ ਆ ਉਹ ਇੱਥੇ ਕਾਹਤੇ ਬਣੀ ਆ ਪੜ੍ਹਾਈ ਤੇ ਕੀ ਕਿਵੇਂ ਚੜਾਉਂਦੇ ਕਿ ਚੜਾਉਂਦੇ ਸੀ ਚੜਾਉਂਦੇ ਮਤਲਬ ਖਿਜਾਉਂਦੇ ਸੀ ਜਿਹੜੇ ਹਾਂ ਫਿਰ ਉਹਨਾਂ ਨੂੰ ਕੀ ਕਰਦੇ ਆ ਉਹਨਾਂ ਨੂੰ ਪੜਾਇਆ ਸੀ
ਉਹਨਾਂ ਨੂੰ ਪੜਾਇਆ, ਯਾਨੀ ਕਿ ਹੁਣ 30 ਬੱਚਿਆਂ ਨੂੰ ਸੁਪਰ 30 ਮਤਲਬ 30 ਬੱਚੇ ਇੰਨੇ ਜ਼ਿਆਦਾ ਪੜਾਏ ਵੱਡੇ ਅਫਸਰ ਬਣ ਗਏ 30 ਦੇ 30 ਹੈ ਨਾ। ਇੱਦਾਂ ਕਰਨਾ ਆਪਾਂ ਫਿਲਮ ਕਿਉਂ ਦਿਖਾਈ ਅੱਜ ਤੁਹਾਨੂੰ, ਤਾਂ ਜੋ ਤੁਸੀਂ ਉਹਨਾਂ ਦੇ ਵਿੱਚੋਂ ਇੱਕ ਬੱਚਾ ਵੀ ਬਣ ਸਕੋ। ਜੇ ਮੰਨ ਲਓ ਤੁਸੀਂ ਇੱਕ, ਮੰਨ ਲਓ ਤੂੰ ਠਾਣ ਲਈ ਮੈਂ 30 ਬੱਚਿਆਂ ਨੂੰ ਸੁਪਰ 30 ਬਣਾਉਣਾ, ਉਹਨਾਂ ਨੂੰ ਅਫਸਰ ਬਣਾਉਣਾ, ਮੰਨ ਲਓ ਤੂੰ ਪਹਿਲਾਂ ਤਾਂ ਖੁਦ ਪੜ੍ਹੇਗੀ ਫਿਰ ਤੂੰ ਉਹਨਾਂ ਨੂੰ ਪੜ੍ਹਾਏਗੀ। ਇਸ ਕਰਕੇ ਤੁਹਾਨੂੰ ਇਹ ਤਾਂ ਮੂਵੀ ਦਿਖਾਈ ਗਈ ਵੀ ਤੁਸੀਂ ਪੜ੍ਹੋ, ਤੁਹਾਡੇ ਅੰਦਰ ਪੜ੍ਹਨ ਦੀ ਇੱਛਾ ਜਾਗੇ। ਤੁਸੀਂ ਕਿੰਨਾ ਦੁੱਖ ਦੇਖਿਆ ਪਹਿਲਾਂ, ਕਿੰਨੀ ਤਕਲੀਫ਼ ਦੇਖੀ ਆ, ਤਾਂ ਜੋ ਉਹ ਦੁੱਖ ਤਕਲੀਫ ਨੂੰ ਸਮਝਦੇ ਹੋਏ ਹੁਣ ਤੁਸੀਂ ਆਪਣੀ ਫੈਮਿਲੀ ਲਈ, ਆਪਣੀ ਮੰਮੀ ਲਈ ਕੁਛ ਕਰ ਸਕੋ, ਤੂੰ ਆਪਣੇ ਛੋਟੇ ਭੈਣ ਭਰਾਵਾਂ ਲਈ ਕੁਛ ਕਰ ਸਕੇ। ਹੁਣ ਦੇਖ ਸੌਰਵ ਕਿੰਨਾ ਛੋਟਾ ਹਜੇ ਹੈ ਨਾ, ਕੀਰਤ ਗੁਰਕੀਰਤ ਕਿੰਨੀ ਛੋਟੀ ਆ, ਤੂੰ ਵੱਡੀ ਆ, ਤੈਨੂੰ ਵੱਡੀ ਕਾਹਤੋਂ ਬਣਾਇਆ ਬਾਬਾ ਜੀ ਨੇ, ਕਿਉਂਕਿ ਬਾਬਾ ਜੀ ਨੂੰ ਪਤਾ ਸੀਗਾ ਵੀ ਤੂੰ ਵੱਡੀ ਆ ਜਿਹੜੀ ਨਾ, ਤੂੰ ਪੜ੍ਹ ਲਿਖ ਕੇ ਛੋਟਿਆਂ ਦੀ ਹੈਲਪ ਕਰੇਂਗੀ, ਇਹਨਾਂ ਨੂੰ ਸੰਭਾਲੇਂਗੀ, ਤੈਨੂੰ ਤਾਂ ਬਾਬਾ ਜੀ ਨੇ ਵੱਡੀ ਕੀਤਾ, ਨਹੀਂ ਤੇ ਇਹਨੂੰ ਵੱਡਾ ਕਰ ਦਿੰਦੇ, ਤੂੰ ਬਾਅਦ ਚ ਜੰਮ ਪੈਂਦੀ। ਤੈਨੂੰ ਬਾਬਾ ਜੀ ਨੇ ਪਹਿਲਾਂ ਜਨਮ ਦਿੱਤਾ, ਇਹਦੇ ਤੋਂ ਪਹਿਲਾਂ ਦੇ ਦੇ ਤਾਂ ਦਿੱਤਾ ਤੈਨੂੰ ਜਨਮ ਵੀ ਤੂੰ ਵੱਡੀ ਹੋ ਕੇ ਪੜ੍ਹ ਕੇ ਸੌਰਵ ਨੂੰ ਤੇ ਗੁਰਕੀਰਤ ਨੂੰ ਸੰਭਾਲ ਸਕੇ, ਉਹਨਾਂ ਨੂੰ ਪੜ੍ਹਾ ਸਕੇ, ਉਹਨਾਂ ਨੂੰ ਵੱਡੀ ਭੈਣ ਬਣ ਕੇ ਉਹਨਾਂ ਦੀ ਮਦਦ ਕਰ ਸਕੇ। ਕਿੱਦਾਂ ਸ਼ਖਸ਼ ਤੈਨੂੰ, ਤੈਨੂੰ ਵੱਡਾ ਗੋਲਡਨ ਤੋਂ ਬਣਾਇਆ ਵਾ, ਤੈਨੂੰ ਉਸ ਮੰਮੀ ਨੇ ਕੁਸਮ ਦੀ ਜ਼ਿੰਮੇਵਾਰੀ ਦਿੱਤੀ ਆ। ਦੇਖ ਤੂੰ ਕਿਵੇਂ ਰੋਟੀ ਬਣਾਉਂਦੀ ਸੀ ਘਰੇ, ਕਿਵੇਂ ਜਦੋਂ ਅਸੀਂ ਗਏ ਸੀ ਸਾਗ ਬਣਾਈ ਜਾਂਦੀ ਸੀ ਤੂੰ, ਉਹ ਜਾ ਸਾਗ ਸਪੈਸ਼ਲ ਸਾਗ ਤੈਨੂੰ ਬਣਾਉਣਾ ਆਇਆ, ਇਕੱਲੀ ਨੂੰ ਦੁਨੀਆਂ ਤੇ ਕੋਈ ਬਣਾ ਸਕਦਾ ਉਦਾਂ ਦਾ ਸਾਗ ਹੈਂ। ਜਦੋਂ ਅਸੀਂ ਲੈਣ ਗਏ ਸੀ ਜੀ ਕੁਸਮ ਭੈਣ ਨੂੰ, ਸਤਿ ਸ੍ਰੀ ਅਕਾਲ, ਕੁਸਮ ਭੈਣ ਤਾਂ ਠੀਕ ਨਹੀਂ ਸੀਗੀ ਹੈ ਨਾ, ਦਿਮਾਗੀ ਇਹਨਾਂ ਦੇ ਪਾਪਾ ਦੀ ਡੈਥ ਹੋ ਚੁੱਕੀ ਸੀ। ਆਕਾਸ਼ ਨੌਕਰੀ ਕਰਦਾ ਤਨਖਾਹ ਦਿਹਾੜੀ ਤੇ ਵਿਚਾਰਾ ਬੇਕਰੀ ਤੇ, ਗੋਲਡਨ ਨਿੱਕਾ ਜਿਹਾ ਸੀਗਾ, ਸੜਕਾਂ ਤੇ ਤੁਰਿਆ ਫਿਰਦਾ ਸੀ ਅਸੀਂ ਸਾਰਾ ਦਿਨ ਹੈ ਨਾ, ਤੇ ਇਹ ਇਕੱਲੀ ਘਰ ਦੇ ਵਿੱਚ ਵਿਚਾਰੀ ਨਿੱਕੀ ਜੀ ਸੀ ਇਹ, ਉਦੋਂ ਇਹ ਸਿਮਰਨ ਆਰਤੀ ਜਿੱਡੀ ਸੀਗੀ ਬਸ, ਇੱਡੀ ਸੀ ਤੇ ਇੱਡੀ ਛੋਟੀ ਉਮਰ ਚ ਘਰੇ ਚੁੱਲ੍ਹਾ ਲਾ ਬਣਾ ਕੇ ਇੱਟਾਂ ਦਾ ਉਹਦੇ ਉੱਤੇ ਰੋਟੀ ਬਣਾਉਂਦੀ ਸੀ, ਇਹ ਸਾਗ ਬਣਾ ਰਹੀ ਸੀ। ਕਹਿੰਦੀ ਮੈਨੂੰ ਕਿਸੇ ਨੇ ਦੱਸਿਆ ਵੀ ਸਾਗ ਬਣਾਉਣਾ ਸੌਖਾ ਹੁੰਦਾ ਵਾ, ਸਾਗ ਕੀ ਸੀ ਵੀ ਜਿਵੇਂ ਵੱਡੇ ਵੱਡੇ ਕੱਟ ਲਏ ਪੱਤੇ, ਕੱਟ ਕੇ ਉਹਨਾਂ ਨੂੰ ਤੇ ਵਿੱਚ ਪਾਣੀ ਪਾ ਕੇ, ਲੂਣ ਮਿਰਚ ਪਾ ਕੇ ਤੇ ਉਹਨਾਂ ਨੂੰ ਉਬਾਲ ਰਹੀ ਸੀ ਚੁੱਲ੍ਹੇ ਦੇ ਉੱਤੇ ਵਿਚਾਰੀ। ਤੇ ਮੈਂ ਪੁੱਛਿਆ ਕੀ ਬਣਾਇਆ ਸਾਕਸ਼ੀ ਤੂੰ, ਕਹਿੰਦੀ ਮੈਂ ਸਾਗ ਬਣਾਇਆ ਅੰਕਲ ਜੀ ਸਾਗ। ਤੇ ਇਹ ਮੇਰੀ ਧੀ ਅੱਜ ਸਾਡੇ ਇੱਥੇ 6ਵੀਂ ਕਲਾਸ ਦੀ ਵਿਦਿਆਰਥਣ ਆ, ਵਾਹਿਗੁਰੂ ਮਿਹਰ ਕਰਨ, ਪੜ੍ਹ ਲਿਖ ਕੇ ਬੱਚੇ ਆਪਣਾ ਇੱਕ ਉਜਵਲ ਭਵਿੱਖ ਬਣਾ ਸਕਣ। ਇਹਨਾਂ ਬੱਚਿਆਂ ਨੂੰ ਦੇਖ ਕੇ ਅੱਗੇ ਇਹਨਾਂ ਕਾਮ ਛੋਟਿਆਂ ਨੇ ਵੀ ਸਿੱਖਣਾ ਆਹ ਕੀ ਆ, ਆਹ ਕੀ ਆ, ਆਹ ਕੀ ਆ, ਆਹ ਕੌਣ, ਆਹ ਕੌਣ, ਆਹ ਕੌਣ, ਆਹ ਆਹ ਸੁਖਮਣੀ, ਉਹ ਸੁਖਮਣੀ, ਆਹ ਕੌਣ, ਆਹ ਕੌਣ, ਉਹ ਕੀ ਆ, ਕੀ ਆ, ਉਹ ਕੀ ਆ, ਆਹ ਕੀ ਆ, ਆਹ ਬਲੂਨ ਆ, ਬਲੂਨ ਹੈ, ਫੜਨੇ ਬਲੂਨ, ਫੜਨੇ ਬਲੂਨ, ਲਿਆ ਖੁੰਡੀ ਲਿਆ ਫੜ ਕੇ ਉੱਥੋਂ ਬੇਬੇ ਤੋਂ ਇੱਕ ਤੋਂ, ਬਲੂਨ ਲੈਣੇ, ਬਲੂਨ ਤੂੰ ਵੀ ਲੈਣੇ ਬਲੂਨ, ਖਿੱਚ ਲੈ ਫੜ ਕੇ, ਖਿੱਚ ਉੱਪਰੋਂ ਤਾਂ ਤੋਂ ਉਹ ਖਿੱਚ ਰੱਸੀ, ਬਲੂਨ ਨੀ ਰੱਸੀ ਖਿੱਚ, ਰੱਸੀ ਰੱਸੀ ਫੜ, ਚਲੋ ਬਈ ਬਲੂਨ ਲੈ ਲੋ, ਆਲੇ ਤੇਰੇ ਕੋਲ ਤਾਂ ਹੈਗੇ ਨਾ, ਲੈ ਫਿਰ ਕੋਈ ਨਾ, ਔਰ ਉਧਰੋਂ ਫੜ ਬਲੂਨ, ਹਾਂ ਲਾਉਣੇ ਉਧਰੋਂ ਫੜ, ਚੱਲ ਕੇ ਉਧਰੋਂ
ਅਸੀਂ ਲੈ ਕੇ ਆਏ ਸੀਗੇ ਜੀ ਛੱਤ ਤੇ ਲਾਉਣ ਨੂੰ ਸਟਾਰ ਮੂਨ ਵੀ ਜਿੱਥੇ ਸਾਡੇ ਬੱਚੇ ਪੈਂਦੇ ਨੇ ਇੱਥੇ ਉੱਪਰ ਛੱਤ ਤੇ ਲਾ ਦਾਂਗੇ ਅਸੀਂ ਵੀ ਰਾਤ ਨੂੰ ਇਹ ਫਿਰ ਜਗਮਗ ਜਗਮਗ ਕਰਿਆ ਕਰਨਗੇ ਜਗਿਆ ਕਰਨਗੇ ਇਹਨਾਂ ਦੇ ਵਿੱਚ ਨਾ ਉਹ ਹੁੰਦੀ ਆ ਚੱਕੀ ਪੁੱਤ ਜਿਵੇਂ ਕੀ ਕਹਿੰਦੇ ਹੁੰਦੇ ਉਹਨੂੰ ਰੇਡੀਅਮ ਹਨੇਰੇ ਦੇ ਵਿੱਚ ਥੋੜਾ ਜਿਹਾ ਸਟਾਰ ਚਮਕਦੇ ਆ ਫਿਰ ਤੇ ਏਦਾਂ ਲੱਗਣੇ ਇਹ ਠੀਕ ਆ ਤੁਹਾਡਾ ਨੀ ਇਹ ਸਟਾਰ ਲਾ ਦਿੰਦੇ ਤੇ ਚੰਦ ਤੇ ਤੁਹਾਡੇ ਵਾਲੇ ਪਾਸੇ ਲਾ ਦਿੰਦੇ ਠੀਕ ਆ ਸਾਹਿਬ ਜੋਤ ਤੇ ਆਰਤੀ ਉਹਨਾਂ ਦਾ ਬੈੱਡ ਕਿੱਥੇ ਆ ਚੱਲ ਆ ਜਾਓ ਸਾਹਿਬ ਜੋਤ ਤੇ ਆਰਤੀ ਦੀ ਉਹਨਾਂ ਦੇ ਬੈੱਡ ਕੋਲੇ ਲਾਉਣ ਦੇਖੀ ਥੱਲੇ ਸੁਖਮਣੀ ਆ ਸਾਡੀ ਮਿਹਦਤੀ ਸੀਗੀ ਆ ਵਾ ਆ ਤੇਰਾ ਵਾ ਤੇ ਉਸ ਬਾਹਰੋਂ ਦਾ ਵਾ ਇੱਥੇ ਮੂਨ ਲਾਉਣਾ ਲਾ ਤੂੰ ਵੱਡਾ ਸਟਾਰ ਦਿਖਾਈ ਦਿਖਾਈ ਕਿਹੜਾ ਲਿਖਾਈ ਪਹਿਲਾਂ ਲਾ ਕਿਹੜਾ ਰਹੀ ਸਟਾਰ ਆਲਾ ਆਲਾ ਨਹੀਂ ਇਹ ਵੱਡਾ ਉਹ ਤੂੰ ਆਲਾ ਉਹਨੇ ਆਈ ਸੀ ਛੋਟੇ ਸਟਾਰ ਹੈ ਨੀ ਹੋਰ ਚ ਪਿੰਕ ਕਲਰ ਦੇ ਵਾਹਿ ਖਾਲਸਾ ਵਾਹਿ ਫਤਿਹ ਇੱਕ ਮਿੰਟ ਜੀ ਚੱਲੇ ਜੀ ਠੀਕ ਆ ਖਾਲਸਾ ਜੀ ਠੀਕ ਆ ਜੀ ਖਾਲਸਾ ਜੀ ਨਹੀਂ ਨਹੀਂ ਕੋਈ ਗੱਲ ਨੀ ਏਦਾਂ ਦੀ ਕੋਈ ਚੱਕਰ ਨੀਗਾ ਤੁਸੀਂ ਆਪਣਾ ਜਿਹੜਾ ਰੁਟੀਨ ਤੁਹਾਡਾ ਹੈਗਾ ਤੁਸੀਂ ਉਹ ਕਰ ਸਕਦੇ ਹੋ ਕੀ ਚਾਹੇ ਲੇਟ ਆਉਣ ਸਾਰੇ ਕੱਢ ਲੇ ਸਭ ਤੋਂ ਛੋਟਾ ਦੇ ਇੱਕ ਮਿੰਟ ਖਾਲਸਾ ਹੀ ਦਿਓ ਟਾਈਮ ਵੱਡਾ ਸਟਾਰ ਲਾ ਉਸ ਤੋਂ ਵੱਡਾ ਛੋਟਾ ਲਾ ਦੇ ਆਹ ਲਾ ਰਿਹਾ ਆਹ ਬਲੂ ਲਾ ਬਲੂ ਅੱਜ ਆਪਾਂ ਰਾਤ ਨੂੰ ਇੰਨੇ ਕੁ ਲਾ ਕੇ ਦੇਖਦੇ ਹਾਂ ਵੀ ਕਿੱਦਾਂ ਲੱਗਣਗੇ ਇਹ ਫਿਰ ਉਸ ਹਿਸਾਬ ਨਾਲ ਕਲਰ ਸਾਈਡ ਕਰਾਂਗੇ ਠੀਕ ਆ ਰਾਤ ਚਮਕਦੇ ਸੀ ਇਹ ਚਮਕਦੇ ਸੀ
लिफाफे च पे ला रहे ओदे ते दो चमक रहे सी चमक रहा सी हां जी हां कोई ना पुत्र किन्ने रह गए तीन ही रह गए चलो चलो आया उत्थे ला दिया हण दो केड़े आ चलो भाई फनेस खत्म नहीं फिनिश खान दा उते राशन रोशन तेनू जो थोड़ी तकड़ी हो जाए ताही तो मैं कहना बनाएगी किवें खाना है कोई ना पहला देखिए फिर सही होणगे तां ठीक है खालसा जी फिर जिवें तुहाडा मन हैगा जे तुसीं रुकना चाहुंदे हो साडे वल्ली ओह भी कोई इतराज नहीं तुहाडी इच्छा जी बहुत शुक्रिया तुसीं आके इत्थे गुरु दा बाणी नाल जोड़िया सानूं सुखमनी साहिब दी सेवा करी बहुत शुक्रिया वाहेगुरु मेहर करन वाहे खालसा वाहे ना ना जी ना खालसा मैं पापी थल्ले जकना वा थल्ले गंद नहीं पाउणा ध्यान रखना सारिआं ने सत श्री अकाल सिमरी किवें मेरी भैन सिमरन ठीक आ चले रहो बच्चे कोई नहीं जानगे उपर बच्चे थले रुकणगे सबसे सुंदर कौन सबसे सियानी कौन शिवानी ए बीबिया दा भैणा दा साडियां दा घर आ इहनूं असीं इधरों गेट ला के इत्थे बंद करता भी इधर कोई ना जा सके उधरों इधर ना कोई आ सके इत्थे बहुत सारे इस तरह के छोटे छोटे बच्चे भी ने सुखमनी वर्गे ते भैणा भी गगन वर्गियां जिन्हां नूं दिमागी संतुलन ठीक नहीं बिलकुल जिन्हां दा उन्हां दा पता नहीं लगता किधर नूं भज लैणा बाकी हुण साडा इत्थे अंदर हजे बड़ा जिहा खुल्ला गेट अंदर हजे तुहानूं आवा खुल्लो आ गेट इत्थे गुरु का लंगर बरताया जाया करना ये एरिया हैगा खान पीन दा समान रखन वास्ते छकन वास्ते प्रसादा ये सारा तैयार हो जांदा शेल्फ बन गई आ इत्थे सब दियां दालां दे देगे लिया के रखे जाया करनगे ते इत्थे टाइलां लग जाणियां वा इत्थे शंख लग जाने आ भांडे धोण वास्ते आ भांडे धोण वाला एरिया हो जाणा वा सारा ते सति श्री अकाल जी धन्नवाद आ बाई हुणां दा गिन्नी वीरे हुणां ने सरिया भेजिया वा गिन्नी बठिंडे तों आ वीरा ते उहनां ने 12 टन सरिया भेजिया 1000 बोरी सीमेंट दी भेजी आ ते 50000 इट दी सेवा जिहड़ी उहनां ने वीर हुणां ने कराई आ ਤੇ ਗਿੰਨੀ ਸਿੱਧੂ ਆ ਬੀੜਾ ਬਠਿੰਡੇ ਤੋਂ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਤੰਦਰੁਸਤੀ ਜਿਵੇਂ ਪਹਿਲਾਂ ਵੀ 1 ਲੱਖ ਇੱਟ ਦੀ ਸੇਵਾ ਸੀ ਜਿਹੜੀ ਉਹ ਦੁਆਬੇ ਤੋਂ ਆ ਵੀਰ ਜੀ ਹੁਣੀ ਕੀ ਨਾਂ ਉਹਨਾਂ ਦਾ ਹੈ ਹਾਂ ਹਾਂ ਯੂਕੇ ਤੋਂ ਐਮਪੀ ਆ ਉਹ ਕੀ ਨਾਂ ਉਹਨਾਂ ਦਾ ਪਿੰਡ ਦੇ ਨਾਂ ਤੇ ਹੀ ਨਾਂ ਨਿੱਜਰ ਬਾਈ ਹਾਂਜੀ ਹਾਂਜੀ ਨਿੱਜਰ ਸਾਹਿਬ ਉਹਨਾਂ ਨੇ ਪਹਿਲਾਂ ਇੱਟ ਭੇਜੀ 2 ਵਾਰ ਹਨਾ ਤੇ ਹੁਣ ਤਿਆਰੀਆਂ ਬਸ ਕਰੀ ਜਾਂਦੇ ਆਹ ਇੱਕ ਸਾਡਾ ਹੈਗਾ
एक यादगार जां कह दी एक सुपनिआं दे घर दी एक लाइब्रेरी कह सकते हैं जां मान लो म्यूजियम कह सकते हैं जिथे साडे बच्चियां दियां बजुर्गां दियां हत्थां नाल बनाईआं कोई कलाकृतियां जां मान लो तस्वीरां रखीआं जाणगीआं जां पुराने परिवार दे मैंबर जिहड़े सानूं छड्ड के चले गए आ उहनां नूं याद करन वास्ते उहनां दीआं कुछ तस्वीरां इत्थे लगीआं आणगीआं। हर एक तरीके दे नाल कोशिश करदे आ वी चंगा हो सके। हुण उपरली बिल्डिंग आ जिहड़ी हुण साडी कोशिश आ वी असीं अक्तूबर दे महीने दे विच विच इह तैयार हो जावे। बस तुसीं वी सारे अरदास वी करियो ते साडी सपोर्ट वी करियो। सानूं समान दी लोड़ आ जिवें हुण टाइलां तां दित्तियां जा रहीआं वा सहरा जोत वल्लियों उन्हां दा वी बहुत धन्नवाद आ गुरमीत वीरे उन्हां दा जिहड़ियां टाइलां दी सेवा थल्ले वालियां दी। पर टूटियां दा काम आ बाथरूमां दी टाइल ओह मुल लैणी आ सारी ते टूटियां दा समान आ प्लास्टर वास्ते जिवें हुण सीमेंट दी लोड़ आ बिजली दीआं पाइपां पै रहीआं जिवें तुसीं देखदे हो तारां पैणियां हुण अगों हैना स्विच बोर्ड लगणे आ बिजली दीआं स्विचां लगणियां फिर डक्ट पैना वा पिछे वड्डे कूलर लगणे आ। इधरले पासे भी वाशरूम आ इधरले पासे भी आ कंध दे नाल नाल सारे उत्थे तिकर बाथरूम बनने आ इधर ते इधर भी आ कॉर्नर दे विच इत्थे बाथरूम ते टॉयलेटां बननियां वा। ये पूरा वड्डा हॉल आ जिहड़ा ये साडा बापू ते बजुर्गां वास्ते आ ਇੱਥੇ ਬਾਪੂ ਦੇ ਬਜ਼ੁਰਗ ਸਾਡੇ ਰਹਿਣਗੇ ਤੇ ਅੱਜ ਜਿਵੇਂ ਤੁਸੀਂ ਦੇਖਦੇ ਹੋ ਲਾਲ ਰੋੜੀ ਦੀ ਬਹੁਤ ਲੋੜ ਆ ਤੇ ਆਹ ਕੂਲਰ ਥੱਲੇ ਬੀਬੀਆਂ ਵਾਲੇ ਪਾਸੇ ਥੱਲੇ ਲਾਤੇ ਅਸੀਂ ਦੋ ਕੂਲਰ ਲੱਗ ਗਿਆ ਤੇ ਇਵੇਂ ਇੱਥੇ ਤਾਹਾਂ ਲੱਗਣੇ ਆ ਉੱਪਰ ਬਾਪੂ ਹੋਣਾ ਵਾਸਤੇ ਵੀ ਕੂਲਰ ਤੇ ਫਿਰ ਗਰਮੀਆਂ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹ ਕੰਮ ਸਰਦੀਆਂ ਦੇ ਵਿੱਚ ਹੀ ਕੰਪਲੀਟ ਕਰ ਲਾਂਗੇ। ਜਿਹੜਾ ਕੂਲਰ ਵਗੈਰਾ ਲਾਉਣ ਵਾਲਾ ਹੈਗਾ ਉਹ ਛੇਤੀ ਛੇਤੀ ਅਸੀਂ ਪਹਿਲਾਂ ਇੱਥੇ ਸ਼ਿਫਟ ਹੋ ਜਾਈਏ ਫਿਰ ਸਿਆਲਾਂ ਦੇ ਵਿੱਚ ਉਹ ਮਿਸਤਰੀ ਕੰਮ ਕਰੀ ਜਾਣਗੇ ਤੇ ਗਰਮੀਆਂ ਦੇ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਸਾਰੇ ਕੂਲਰ ਵਗੈਰਾ ਚੱਲ ਪੈਣਗੇ। ਆਹ ਸੁਪਨਿਆਂ ਦੇ ਘਰ ਦੀ ਬਿਲਡਿੰਗ ਦੀ ਤਸਵੀਰ ਆ ਜਿਵੇਂ ਤੁਸੀਂ ਦੇਖ ਰਹੇ ਹੋ ਐਡੀ ਵੱਡੀ ਬਿਲਡਿੰਗ ਸੁਪਨਿਆਂ ਦੀ ਸਾਡੀ। ਹੁਣ ਜਿਹੜਾ ਆਹ ਵਾਲਾ ਪਾਸਾ ਵਾ ਇਹਦੇ ਚ ਆਪਾਂ ਘੁੰਮ ਰਹੇ ਹਾਂ ਇਸ ਫਲੋਰ ਦੇ ਉੱਤੇ ਆਪਾਂ ਇੱਥੇ ਕਿਤੇ ਘੁੰਮ ਰਹੇ ਹਾਂ ਆ ਜਗ੍ਹਾ ਤੇ ਇਹਦੇ ਉੱਪਰ ਹਜੇ ਤਿੰਨ ਫਲੋਰ ਹੋਰ ਬਣਨੇ ਆ ਤਿੰਨਾਂ ਦੇ ਵਿੱਚੋਂ ਇੱਕ ਆ ਜਿਹੜਾ ਇਸ ਤੋਂ ਉੱਪਰਲਾ ਉਹ ਬਣੀ ਜਾ ਰਿਹਾ ਵਾ ਉਹਦਾ ਕੰਮ ਚੱਲੀ ਜਾ ਰਿਹਾ ਵਾ ਉਹਦਾ ਲੈਂਟਰ ਹੁਣ ਆਖਰੀ ਆ ਜਿਹੜਾ ਉਹ ਪੈਣਾ ਵਾ ਪਰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਲੈਂਟਰ ਅਸੀਂ 15 ਦਿਨਾਂ ਬਾਅਦ ਫਿਰ ਮਹੀਨੇ ਬਾਅਦ ਪਾ ਦਿੰਦੇ ਸੀ ਇੱਕ ਉਹ ਹੁਣ 3-3 ਮਹੀਨੇ ਲੱਗ ਗਏ ਲੈਂਟਰ ਪਾਉਂਦਿਆਂ ਨੂੰ। ਉਹ ਤੇਜ਼ੀ ਨਾਲ ਜਿੰਨੀ ਨਾਲ ਕੰਮ ਚੱਲਦਾ ਸੀ ਸੋਚਿਆ ਸੀਗਾ ਉਸ ਤੇਜ਼ੀ ਨਾਲ ਕੰਮ ਹੁਣ ਚੱਲ ਨਹੀਂ ਪਾ ਰਿਹਾ। ਹੋਰ 2 ਮਹੀਨਿਆਂ ਨੂੰ ਸਾਲ ਹੋ ਜਾਣਾ ਇਹਦਾ ਬਿਲਡਿੰਗ ਦਾ ਕੰਮ ਚੱਲਦਿਆਂ ਨੂੰ। ਸਾਹਮਣੇ ਸੁਪਨਿਆਂ ਦੇ ਘਰ ਦੀ ਇਹ ਬਿਲਡਿੰਗ ਆ ਜਿਹੜੀ ਜਿਹਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਸਾਡੇ ਸੁਪਨੇ ਹੀ ਸੱਚ ਹੋ ਰਹੇ ਇੱਕ ਕਿਸਮ ਦੇ ਸੁਪਨੇ। ਧਿਆਨ ਨਾਲ ਇੱਟ ਨਾ ਹਿੱਲੇ ਕਾਕਾ ਹੁਣ
ਬਿਲਡਿੰਗ ਦੀ ਤੀਜੀ ਮੰਜ਼ਿਲ ਤੇ ਖੜੇ ਆ ਅਸੀਂ। ਦੋ ਮੰਜ਼ਿਲਾਂ ਥੱਲੇ ਬਣ ਕੇ ਤਿਆਰ ਹੋ ਗਈਆਂ ਵਾ। ਤੀਜੀ ਮੰਜ਼ਿਲ ਦਾ ਲੈਂਟਰ ਆ ਜਿਹੜਾ ਉਹ ਹੁਣ ਪੈਣਾ ਵਾ, ਫਿਰ ਚੌਥੀ ਦਾ ਤੇ ਪੰਜਵੀਂ ਦਾ। ਤੇ ਇਹ ਸਣੇ ਬੇਸਮੈਂਟ 6 ਛੱਤਾਂ ਪੈਣੀਆਂ ਵਾ, 6 ਮੰਜ਼ਿਲਾਂ ਦੀ ਬਿਲਡਿੰਗ ਬਣ ਜਾਣੀ ਆ। ਸਾਹਮਣੇ ਜਿਹੜਾ ਸ਼ੈੱਡ ਪਾਇਆ ਗਿਆ ਵਾ ਕੈਂਪ ਵਾਸਤੇ, ਜਿੱਥੇ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ ਦਵਾਈਆਂ ਦਾ ਲੰਗਰ ਲੱਗਦਾ ਹਰ 15 ਦਿਨਾਂ ਬਾਅਦ, ਤੁਸੀਂ ਦੇਖ ਸਕਦੇ ਹੋ। ਇਹ ਸ਼ੈੱਡ ਵੀ ਹੁਣੇ ਬਣ ਕੇ ਤਿਆਰ ਹੋਇਆ, ਹਜੇ ਕੰਪਲੀਟ ਨਹੀਂ ਹੋਇਆ, ਕੰਮ ਚੱਲ ਰਿਹਾ ਵਾ ਉਹਦਾ ਵੀ। ਇਧਰ ਵੀ ਸ਼ੈੱਡ ਜਿੱਥੇ ਅਸੀਂ ਪਹਿਲਾਂ ਕੈਂਪ ਲੱਗਦਾ, ਪਰ ਇਹ ਜਿਹੜਾ ਸ਼ੈੱਡ ਆ ਉਹ ਸਮਾਨ ਕੱਪੜੇ ਲੀੜੇ ਰੱਖਣ ਵਾਸਤੇ ਬਣਾਇਆ ਗਿਆ। ਆਹ ਸ਼ੈੱਡ ਜਿੱਥੇ ਟੈਂਪਰੇਰੀ ਮਰੀਜ਼ ਰਹਿੰਦੇ ਆ, ਇਹ ਸ਼ੈੱਡ ਜਿਹੜਾ ਸਭ ਤੋਂ ਪਹਿਲਾਂ ਬਾਪੂ ਬਜ਼ੁਰਗਾਂ ਵਾਸਤੇ, ਕਾਹ ਸ਼ੈੱਡ ਆ ਜਿਹਨੂੰ ਅਸੀਂ ਗਰਮੀਆਂ ਸਰਦੀਆਂ ਤੋਂ ਬਚਣ ਲਈ ਉੱਪਰ ਆ ਕਾਨਿਆਂ ਦੀਆਂ ਸਲਵਾੜ ਦੀਆਂ ਛੱਤਾਂ ਬਣਾਉਂਦੇ ਆ, ਜਿਹਦੇ ਨਾਲ ਗਰਮੀਆਂ ਚ ਉਹ ਜ਼ਿਆਦਾ ਗਰਮ ਨਾ ਹੋਵੇ, ਸਰਦੀਆਂ ਦੇ ਵਿੱਚ ਪਾਣੀ ਨਾ ਚੋਵੇ। ਇਹ ਸਾਡੇ ਹੌਸਪੀਟਲ ਦੀ ਬਿਲਡਿੰਗ ਹੈ ਛੋਟੀ ਜੀ, ਜਿਹ ਚ 50 ਬੈੱਡ ਦਾ ਇੱਕ ਹੌਸਪੀਟਲ ਚਲਾਉਣ ਦਾ ਇੱਕ ਸੁਪਨਾ ਵਾ ਵੀ 50 ਬੈੱਡ ਦਾ ਇੱਕ ਹੌਸਪੀਟਲ ਚਲਾ ਸਕੀਏ। ਹਜੇ 20 ਬੈੱਡ ਦਾ ਹੀ ਬਣਿਆ ਵਾ। ਵਾਹਿਗੁਰੂ ਮਿਹਰ ਕਰਨ ਸੱਚੇ ਪਾਤਸ਼ਾਹ ਹੌਲੀ ਹੌਲੀ ਕਰਕੇ ਅਸੀਂ ਇਹਨੂੰ ਵੀ ਵਧਾ ਸਕੀਏ, ਵੱਡਾ ਕਰ ਸਕੀਏ। ਹੁਣ ਆਹ ਜਦੋਂ ਛੱਤ ਜਿਹੜੀ ਥੱਲੇ ਵਾਲੀ ਆ ਇਹ ਤਿਆਰ ਹੋਜੂਗੀ, ਫਿਰ ਜਿਹੜੇ ਬਜ਼ੁਰਗਾਂ ਦੇ ਮੰਜੇ ਬਾਹਰ ਲੱਗਦੇ ਆ ਰਾਤ ਨੂੰ ਜਾਂ ਜੋੜ ਜੋੜ ਕੇ ਮੰਜੇ ਨਾਲ ਪੈਣ ਦੀ ਮਜਬੂਰ ਆ, ਉਤਰਨ ਲਈ ਵੀ ਜਗ੍ਹਾ ਨਹੀਂ ਮਿਲਦੀ ਇਹਨਾਂ ਦੇ, ਉਹਨਾਂ ਨੂੰ ਥੋੜਾ ਸੌਖਾ ਹੋਜੂ। ਫਿਰ ਸਾਰੇ ਮੰਜੇ ਹੁਣ ਜਦੋਂ ਇੱਥੇ ਲੱਗਣ ਲੱਗ ਗਏ ਫਿਰ ਸਾਡੇ ਕੋਲ ਬਹੁਤ ਸਾਰੀ ਜਗ੍ਹਾ ਵੱਧ ਜੂਗੀ। ਫਿਰ ਅਗਲਾ ਸਟੈਪ ਆ ਜਿਹੜਾ ਬਿਲਡਿੰਗ ਦਾ, ਫਿਰ ਉਹ ਚਾਹੇ ਹੌਲੀ ਹੌਲੀ ਲਈ ਚੱਲੀਏ, ਪਰ ਹੁਣ ਇੱਕ ਵਾਰੀ ਆ ਜਿਹੜੇ ਇੱਕ ਫਲੋਰ ਜਾਂ ਦੂਜਾ 2 ਫਲੋਰ ਆ ਜਿਹੜੇ ਉਹਦਾ ਕੰਮ ਨੇਪਰੇ ਚੜ੍ਹ ਜਾਵੇ, ਜਲਦੀ ਜਲਦੀ ਰਹਿਣ ਯੋਗ ਹੋ ਜਾਵੇ ਉਹ। ਬਸ ਅਰਦਾਸ ਕਰਿਓ, ਸਮਾਨ ਪਹੁੰਚਦਾ ਜ਼ਰੂਰ ਕਰਿਓ, ਬਜਰੀ ਦੀ ਲੋੜ ਆ, ਇੱਟਾਂ ਦੀ। ਚਲੋ ਹੁਣ ਫਿਲਹਾਲ ਤਾਂ ਜ਼ਰੂਰਤ 50,000 ਇੱਟ ਆ ਜਾਣੀ ਆ, ਪਰ ਬਜਰੀ ਰੇਤਾ ਨਹੀਂ ਮਿਲ ਰਿਹਾ, ਰੇਤੇ ਵਾਸਤੇ ਬਹੁਤ ਜ਼ਿਆਦਾ ਪਰੇਸ਼ਾਨੀ ਆ। ਅਤੇ ਸਰੀਆ, ਆਹ ਸਰੀਆ ਜਿਵੇਂ ਤੁਸੀਂ ਦੇਖਦੇ ਹੋ ਹੁਣ ਸਰੀਆ ਬੰਨੀ ਜਾਂਦੇ ਬੰਦੇ, ਇਹ ਹਰੇਕ ਫਲੋਰ ਤੇ ਮੰਨ ਲਓ 3 ਹਿੱਸਿਆਂ ਚ ਵੰਡੀ ਆ ਸੀ ਬਿਲਡਿੰਗ ਇਹ, ਤੇ ਇੱਕ ਹਿੱਸੇ ਦੇ ਵਿੱਚ 11-11.5 ਟਨ ਸਰੀਆ ਲੱਗ ਜਾਂਦਾ, ਮਤਲਬ 34-35 ਟਨ ਸਰੀਆ ਇੱਕ ਫਲੋਰ ਤੇ ਲੱਗ ਜਾਂਦਾ ਪੂਰੇ ਤੇ। ਹੁਣ ਇਹ 12 ਟਨ ਸਰੀਆ ਆਇਆ ਸੀਗਾ, ਤੇ ਬਹੁਤ ਧੰਨਵਾਦ ਆ ਵੀਰ ਹੋਣਾ ਦਾ, ਗਿੰਨੀ ਉਹਨਾਂ ਦਾ ਜਿਨ੍ਹਾਂ ਨੇ ਵੀਰ ਉਹਨਾਂ ਨੇ ਸੇਵਾ ਕਰਾਈ ਭੇਜਿਆ ਸਰੀਆ। ਤੇ ਹੁਣ ਇਹ ਅੱਜ ਜੇ ਕੰਪਲੀਟ ਹੋ ਗਿਆ ਕੰਮ ਸਰੀਏ ਵਾਲਾ, ਤੇ ਪਾਈਪਾਂ ਪਾਈ ਜਾਂਦੇ ਬਿਜਲੀ ਦੀਆਂ ਵੀ ਨਾਲ ਦੀ ਨਾਲ ਹੀ, ਸਾਡੇ ਟੀਮ ਦੇ ਮੈਂਬਰ ਗੁਰਮੀਤ ਵੀਰੇ ਹੋਣੀ, ਇਹ ਧੀਰੇ ਹੋਣੀ, ਉਧਰ ਹਰਜੀਤ ਸੈਂਟਰੀ ਦਾ ਦੇਖ ਰਿਹਾ ਕੰਮ ਪਾਈਪਾਂ ਪੂਪਾਂ ਦਾ, ਉਹਨੇ ਆਪਣਾ ਜਿਵੇਂ ਥੱਲੇ ਵਾਸ਼ਰੂਮ ਬਣੇ ਆ ਉਹ ਉੱਪਰ ਵੀ ਵਾਸ਼ਰੂਮ ਬਣਨੇ, ਤਾਂ ਪਾਈਪਾਂ ਨੂੰ ਖਾਨੇ ਛੱਡਣੇ ਆ, ਆਪੋ ਆਪਣੀਆਂ ਡਿਊਟੀਆਂ ਨਿਭਾਈ ਜਾਂਦੇ ਸਾਰੇ। ਇੱਧਰ ਰੈਂਪ ਚੜ੍ਹਨਾ ਵਾ ਨਾਲ ਇਸ ਪਾਸੇ ਦੀ, ਤਾਂ ਇਸ ਬਿਲਡਿੰਗ ਦੇ ਵਿੱਚ ਉੱਪਰ ਆਉਣ ਲਈ 2 ਥਾਵਾਂ ਤੇ 2 ਪੌੜੀਆਂ ਵਾ, ਇੱਕ ਇੱਧਰ ਤੇ ਇੱਕ ਉੱਧਰਲੇ ਪਾਸੇ ਪੌੜੀਆਂ ਰੱਖੀਆਂ ਗਈਆਂ, ਤੇ 2 ਲਿਫਟਾਂ ਲੱਗਣੀਆਂ ਵਾ, ਤੇ ਇੱਕ ਰੈਂਪ ਆ ਇਸ ਲੋਡ ਨਾਲ ਦੀ ਨਾਲ ਪੂਰੀ ਬਿਲਡਿੰਗ 'ਚ ਚੜ੍ਹਨ ਵਾਸਤੇ ਰੈਂਪ ਬਣਾਇਆ ਜਾ ਰਿਹਾ ਵਾ। ਬਾਦਸ਼ਾਹ ਕਿਰਪਾ ਕਰਨ, ਇਹ ਕੰਮ ਆ ਜਿਹੜਾ ਜਲਦੀ ਜਲਦੀ ਸਾਰਾ ਕੁਛ ਨੇਪਰੇ ਚੜ੍ਹ ਜਾਵੇ। ਪਵਿੱਤਰ ਵੀਰੇ ਕਿਵੇਂ ਆ ਹੁਣ, ਕੀ ਪ੍ਰੋਗਰੈਸ ਆ?
ਕੱਲ ਨੂੰ ਹੋ ਜਾਓ ਤਿਆਰੀ। ਠੀਕ ਆ ਠੀਕ ਆ, ਉਹ ਡਿਊਟੀਆਂ ਹੀ ਰਹਿਣੀਆਂ ਪਵਾਉਣੀਆਂ। ਅੱਛਾ ਜੀ, ਅੱਛਾ ਇੱਧਰ ਲਾ ਦੀਆਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਭੈਣਾਂ ਭਰਾਵਾਂ ਦਾ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਲਾਈਵ ਵੀਡੀਓ ਦੇਖ ਰਹੇ ਆ, ਅੱਗੇ ਸ਼ੇਅਰ ਵੀ ਕਰਿਓ ਸਾਰੇ ਜਾਣੇ, ਤਾਂ ਜੋ ਹੋਰਾਂ ਭੈਣਾਂ ਭਰਾਵਾਂ ਤੱਕ ਵੀ ਸਾਡਾ ਸੁਨੇਹਾ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।